ਹਾਂਜੀ ਸਤਿ ਸ੍ਰੀ ਅਕਾਲ ਜੀ। ਡਿਟੈਂਸ਼ਨ ਰਿਕੁਐਸਟ ਕਰਨ ਲਈ ਪਹਿਲਾਂ ਤੇ ਤੁਸੀਂ ਆਪਣੀ ਰੇਟ ਕਨਫਰਮੇਸ਼ਨ ਦੇਖ ਲਓ ਤੇ ਵੀ ਉਹਦੇ ਦੀ ਕੀ ਰਿਕੁਆਇਰਮੈਂਟ ਹੈ। ਕਈਆਂ ਕੰਪਨੀਆਂ ਦੀਆਂ ਅਲੱਗ ਰਿਕੁਆਇਰਮੈਂਟਾਂ, ਬਟ ਨਾਰਮਲੀ ਇਹ ਆ ਵੀ ਜਦੋਂ ਤੁਹਾਡੇ ਲੋਡ ਨੂੰ ਵੀ ਉੱਥੇ ਟਰੱਕ ਖੜੇ ਨੂੰ ਹੋ ਗਏ ਆ ਅਪਾਇੰਟਮੈਂਟ ਦੇ ਹਿਸਾਬ ਨਾਲ, ਐਵੇਂ ਨਹੀਂ ਵੀ ਹੁਣ ਜੀ ਅਪਾਇੰਟਮੈਂਟ ਤੋਂ ਤੁਸੀਂ 10 ਘੰਟੇ ਪਹਿਲਾਂ ਗਏ ਹੋ ਜਾਂ 5 ਘੰਟੇ ਫਿਰ 2-3 ਘੰਟੇ ਬਾਅਦ ਬ੍ਰੋਕਰ ਨੂੰ ਤੰਗ ਕਰੀ ਚਲੋ। ਉਹ ਪਹਿਲਾਂ ਵੀ ਜੇ ਗਏ ਅਪਾਇੰਟਮੈਂਟ ਦੇ ਟਾਈਮ ਦੇ ਹਿਸਾਬ ਨਾਲ, ਜਦੋਂ ਤੁਹਾਨੂੰ ਟਾਈਮ ਹੋ ਗਿਆ 2-3 ਘੰਟੇ ਜਿਹੜਾ ਵੀ ਉਹਨਾਂ ਨੇ ਲਿਖਿਆ ਹੋਇਆ ਵੀ ਇੰਨੇ ਵਜੇ ਡਿਟੈਂਸ਼ਨ ਹੋਣੀ ਆ, ਉਹਨੂੰ ਬੰਦੇ ਨੂੰ ਈਮੇਲ ਕਰੋ ਵੀ ਮਾਈ ਡਰਾਈਵਰਸ ਬੀਨ ਹੇਅਰ ਸਿੰਸ 2 PM ਵੀ 2 ਵਜੇ ਉੱਥੇ ਆ ਗਿਆ ਸੀ ਤੇ ਪਲੀਜ਼ ਨੋਟ ਡਿਟੈਂਸ਼ਨ। ਠੀਕ ਹੈ ਜੀ, ਪਲੀਜ਼ ਨੋਟ ਡਿਟੈਂਸ਼ਨ ਕਰਕੇ ਈਮੇਲ ਭੇਜ ਕੇ ਤੇ ਜੇ ਤੁਸੀਂ ਕਾਲ ਕਰਨੀ ਉਹਨੂੰ ਕਾਲ ਵੀ ਕਰ ਲਓ। ਫਿਰ ਜਦੋਂ ਜੇ ਨਹੀਂ ਹੋਇਆ ਘੰਟੇ ਬਾਅਦ ਫੇਰ ਕਰ ਦਿਓ ਉਹਨੂੰ ਈਮੇਲ, ਫੇਰ ਵੀ ਅਜੇ ਵੀ ਨਹੀਂ ਹੋਇਆ। ਫਿਰ ਜਦੋਂ ਹੋ ਗਿਆ ਤਾਂ ਉਹਨੂੰ ਕਹਿ ਦਿਓ ਵੀ ਪਲੀਜ਼ ਸੈਂਡ ਮੀ ਰਿਵਾਈਜ਼ਡ ਕਨਫਰਮੇਸ਼ਨ ਜ਼ਰੂਰ ਮੰਗਾ ਲਓ। ਉਵੇਂ ਹੀ ਨਹੀਂ ਵੀ ਆਪਾਂ ਲੋਡ ਲੱਥੇ ਨੂੰ 1 ਦਿਨ ਹੋ ਗਿਆ ਫਿਰ ਕਹੋ ਮੈਨੂੰ ਸ਼ਿਪਰ ਦੇ ਉੱਤੇ ਡਿਟੈਂਸ਼ਨ ਪਈ ਸੀ ਜਾਂ ਮੈਨੂੰ ਰਿਸੀਵਰ ਦੇ ਉੱਤੇ ਡਿਟੈਂਸ਼ਨ ਪਈ ਸੀ। ਜਦੋਂ ਡਿਟੈਂਸ਼ਨ ਹੋ ਰਹੀ ਹੈ ਉਦੋਂ ਫਿਰ ਉਹਨੂੰ ਤੁਸੀਂ ਜਦੋਂ ਲੋਡ ਵੀ ਚੱਕ ਲਿਆ ਵਾ ਤਾਂ ਉਹਨੂੰ ਕਹੋ ਵੀ ਮੈਨੂੰ ਰਿਵਾਈਜ਼ਡ ਕਨਫਰਮੇਸ਼ਨ ਭੇਜ ਦੇ ਵਿਦ 2 ਆਵਰ ਡਿਟੈਂਸ਼ਨ ਜਾਂ 1.5 ਆਵਰ ਡਿਟੈਂਸ਼ਨ ਜੋ ਵੀ ਪਿਆ ਵਾ ਉਵੇਂ ਹੀ ਰਿਸੀਵਰ ਦੇ ਉੱਤੇ। ਇਹਨਾਂ ਦੇ ਨਾਲ ਜਿਹੜੀ ਟਰੈਕਿੰਗ ਵਗੈਰਾ 100% ਕਰੋ ਵੀ ਐਕਸੈਪਟ ਕੀਤੀ ਹੋਈ ਆ। ਠੀਕ ਆ, ਫਿਰ ਜੇ ਨਹੀਂ ਭੇਜੀ ਜਦੋਂ ਲੋਡ ਲੱਤ ਗਿਆ ਵਾ 1-2 ਵਾਰੀ ਨੂੰ ਕਾਲਾਂ ਕਰ ਲਓ। ਆਹ ਕੋਈ ਆ ਬੜੇ ਬ੍ਰੋਕਰ ਨਹੀਂ ਵੀ ਦਿੰਦੇ, ਤੁਸੀਂ 2-3 ਮੈਂ ਰੱਖਿਆ ਹੋਇਆ ਵੀ 3 ਵਾਰੀ ਈਮੇਲ ਕਰਨੀ ਆ। ਬਾਲਾ ਫਿਰ ਟੈਨਸ਼ਨ ਨਹੀਂ ਲਈਦੀ, ਪਹਿਲਾਂ ਹੀ ਜ਼ੋਰ ਲਾ ਲਓ। ਲੋਡ ਬੁੱਕ ਕਰਨ ਲੱਗਿਆ ਹੀ ਪੈਸੇ ਵੀ ਉਦੋਂ ਹੀ ਬੁੱਕ ਕਰ ਵਿੱਚ ਪਾ ਲਓ ਜਿਹੜੇ ਪੈਸੇ ਪਾਉਣੇ ਆ।